ਇਹ ਬਿੱਲਾਂ ਨੇ ਇੱਕ ਫਾਇਦਾ ਇਹ ਕਰਤਾ ਤੁਹਾਡਾ ਵੀ ਤੁਹਾਨੂੰ ਇਕੱਠੇ ਕਰਤਾ। ਇਹਨਾਂ ਬਿੱਲਾਂ ਨੇ ਨੌਜਵਾਨ ਤੇ ਬਜ਼ੁਰਗਾਂ ਨੂੰ ਇਕੱਠੇ ਬਿਠਾਤਾ। ਤੁਹਾਨੂੰ ਵੈਲਿਊ ਪਤਾ ਲੱਗ ਗਈ ਕਿ ਬਜ਼ੁਰਗਾਂ ਦੀ ਗੱਲ 'ਚ ਕਿੰਨਾ ਵਜਨ ਆਉਂਦਾ ਹੈ। ਇਹ ਕਿਹਦੇ ਲਈ ਸਾਰੀ ਉਮਰ ਮਰਦੇ ਰਹੇ। ਇਹ ਨਹੀਂ ਕਹਿ ਸਕਦੇ ਹੁਣ ਵੀ ਬਾਪੂ ਤੂੰ ਤਾਂ ਐਵੇਂ ਗੱਪਾਂ ਛੱਡ ਜਾਣਾ ਬਹਿ ਜਾ ਸਾਈਡ ਤੇ, ਹੁਣ ਨਹੀਂ ਕਹਿਣਗੇ। ਸੋ ਇਹ ਬਹੁਤ ਕਈ ਚੀਜ਼ਾਂ ਇਹਦੇ 'ਚ ਬਹੁਤ ਅੱਛੀਆਂ ਨਿਕਲ ਕੇ ਆਈਆਂ। ਔਰ ਮੈਨੂੰ ਲੱਗਦਾ ਕਿ ਜਿਹੜੇ ਨੌਜਵਾਨ ਸ਼ਹਿਰਾਂ 'ਚ ਵੀ ਰਹਿੰਦੇ ਆ ਉਹ ਵੀ ਆਪਣੇ ਬਜ਼ੁਰਗਾਂ ਨਾਲ ਇੱਥੇ ਆ ਕੇ ਇੱਕ ਨਵੀਂ ਪਿਰਤ 'ਚ ਸ਼ਾਮਲ ਹੋ ਗਏ।